दिनों दिन लुट्टां खोहां दा सिलसिला जारी है अते आए दिन चोरां वलों लुट्टां खोहां करके फरार होण दे मामले सामने आ रहे हैं। इसे तहत अज स्थानक कस्बा बाघा पुराणा दे बांसल ट्रेडिंग कंपनी च दो अणपछाते हथियारबंद दटेरियां वलों बंदूक दी नोक ते करीब 21 तों 22 लाख रुपए खो के फरार होने दा मामला सामने आया है। पुलिस सूत्रां तों प्राप्त जानकारी अनुसार रजिंदर बांसल ने दस्या कि ओ 1 बजे दे करीब अपने दफ्तर विच बैठा सी अते दो हथियारबंद नौजवान उस तों बंदूक दी नोक उपर 22 लाख रुपए लुट के ले गए। घटना वाली जगह का जायजा लैन पहुंचे SSP हरजीत सिंह पन्नू ने दस्या कि रजिंदर बांसल के बयान से मुकदमा दर्ज कर लिया गया है अते मौके ते पुलिस के हाथ कोई भी सुराग नहीं लग्या है अते जल्द ही उक्त अणपछाते लटेरियां नू काबू कर लिया जाएगा। बाघा पुराणा तो संदीप कुमार दीपी की रिपोर्ट, जगत सेवक वैब TV। ਮੇਰਾ ਚੋਲਾਂ ਦਾ ਕੰਮ ਹੈ, ਦਫ਼ਤਰ 'ਚ ਬੈਠਾ ਸੀ, ਦੋ ਵਾਰ ਪਛਾਤੀ ਬੰਦੇ ਆਏ ਮੇਰੇ ਬੇਟੇ ਦਾ ਮੈਨੂੰ ਪੁੱਛਿਆ ਉਹਨੇ ਹਾਦਸਾ ਲੁੱਟ ਹੋਈ ਕਿੱਥੇ ਹੋਈ ਕਿਵੇਂ ਹੋਈ ਕਾਲੇ ਗਰੋਡ ਬਾਲਵੀਕ ਚੌਂਕ 'ਚ ਦੋ ਅਣਪਛਾਤੇ ਬੰਦੇ ਆਏ ਸੀ ਉਹਨਾਂ ਨੇ ਬੇੜੇ ਦਾ ਨਾਂ ਪੁੱਛਿਆ ਵੀ ਉਹ ਕਿੱਥੇ ਹੈ ਮੈਂ ਕਿਹਾ ਉਹ ਬਾਜ਼ਾਰ 'ਚ ਉਸ ਤੋਂ ਬਾਅਦ ਉਹਨਾਂ ਨੇ ਮੇਰੇ 'ਤੇ ਪਿਸਤੌਲ ਜਾਂ ਥੋੜ੍ਹਾ ਰੱਖਿਆ ਉਸਦੇ ਨਾਲ ਲਾ ਕੇ ਉਹ ਕਹਿੰਦੇ ਵੀ ਉਹ ਸਾਡੇ ਕਬਜ਼ੇ 'ਚ ਹੈ ਜੋ ਕੁਛ ਬਾਰੀ 'ਚ ਹੈ ਉਹ ਕਰ ਉਸ ਤੋਂ ਉਹਨਾਂ ਨੇ ਕਿਹਾ ਤੁਹਾਡਾ ਬੇਟਾ ਕਿਡਨੈਪ ਕਰ ਲਿਆ ਤੁਸੀਂ ਹਾਂ ਕਿਹਾ ਵੀ ਬੇਟਾ ਸਾਡੇ ਕੋਲ ਹੁਣ ਤੁਸੀਂ ਜਿਵੇਂ ਮਰਜ਼ੀ ਸੋਚੋ ਮੈਨੂੰ ਇਹ ਕਿਹਾ ਉਹਨਾਂ ਨੇ ਬੇਟਾ ਸਾਡੇ ਕਿੰਨੀ ਕੁ ਉਮਰ ਦੇ ਜੀ 22 ਸੀ ਮੁੰਨੇ ਸੀ ਦੋਨੇ ਇੱਕ ਦੇ ਪੈਕ ਸ਼ਰਟ ਪਾਈ ਸੀ ਇੱਕ ਦੇ ਪੈਕ ਕੋਈ ਤੁਹਾਨੂੰ ਪਹਿਚਾਣ ਹੈ ਉਹਨਾਂ ਦੀ ਕੋਈ ਸਾਹਮਣੇ ਆ ਜਾਂਦਾ ਪਹਿਚਾਣ ਹੋਊਗਾ ਉਹ ਕੋਈ ਕਿੰਨੀ ਅਮਾਊਂਟ ਫਿਗਰ ਦੇ ਪਈ ਤੁਹਾਡੇ ਕੋਲ 21 ਲੱਖ ਕਿਹੜੀ ਕਿਹੜੀ ਕਰੰਸੀ ਸੀ ਕੋਈ ਵੱਡੇ ਨੋਟ ਸੀ 100 ਦੇ ਜਾਂ 500 ਜਾਂ ਸਾਰੇ 500 1000 ਦਾ ਵੀ ਹੋਊਗਾ 500 ਜਿਹੜੀ ਬਾਉਂਡਰੀ ਦੀ ਛੋਰੀ ਸੀ ਉਹ ਟੱਪ ਕੇ ਦਫ਼ਤਰ 'ਚ ਉੱਪਰੋਂ ਰੌਲਾ ਪਾਇਆ ਸੀ ਫਿਰ ਥੱਲੋਂ ਚਾਹ ਵਾਲੇ ਨੇ ਆ ਕੇ ਮੇਰਾ ਦਰਵਾਜ਼ਾ ਲੁੱਟ ਹੋਈ ਆ ਬਾਗਾ ਪਾਣਾ ਕਿੰਨੀ ਇਹ ਬਾਂਸਲ ਟ੍ਰੇਡਿੰਗ ਕੰਪਨੀ ਦਾ ਆਫਿਸ ਆ ਕਾਲੇ ਕੇ ਰੋਡ ਦੇ ਉੱਤੇ ਉੱਪਰ ਚਵਾੜੇ 'ਚ ਇਹ ਜਿਹੜੀ ਚੌਲਾਂ ਦੀ ਦਲਾਲੀ ਦਾ ਕੰਮ ਕਰਦੇ ਨੇ ਅਤੇ ਨਾਲ ਇਹ ਟ੍ਰੇਡਿੰਗ ਕਰਦੇ ਨੇ ਇਹਨਾਂ ਦੇ ਕਹਿਣ ਮੁਤਾਬਕ 1 ਵਜੇ ਦੇ ਕਰੀਬ ਦੋ ਕਲੀਨ ਸ਼ੇਵ ਨੌਜਵਾਨ ਆਏ ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਜਿਹੜਾ ਕੈਸ਼ ਆ ਸਾਡੇ ਹਵਾਲੇ ਕਰ ਦਿਓ ਇਹਨਾਂ ਨੇ ਕਿਹਾ ਵੀ ਚਾਬੀ ਜਿਹੜੀ ਬੇਟੇ ਕੋਲ ਆ ਉਹਨਾਂ ਨੇ ਅੱਗੋਂ ਇਹਨਾਂ ਨਾਲ ਰਜਿੰਦਰ ਕੁਮਾਰ ਜੀ ਨਾਲ ਆਰਗੂ ਕੀਤਾ ਕਿ ਤੁਹਾਡਾ ਬੇਟਾ ਸਾਡੇ ਕਬਜ਼ੇ 'ਚ ਆ ਉਹਨੇ ਦੱਸਿਆ ਵੀ ਚਾਬੀ ਤੁਹਾਡੇ ਕੋਲ ਆ ਇਹਨਾਂ ਨੇ ਅਲਮਾਰੀ ਖੋਲ੍ਹਤੀ ਅਤੇ ਉਹਨਾਂ ਨੇ ਜਿਹੜਾ ਕੈਸ਼ ਸੀ ਅਲਮਾਰੀ 'ਚ ਉਹ ਅਤੇ ਉੱਥੇ ਹੀ ਇੱਕ ਇਹਨਾਂ ਦਾ ਬੈਗ ਪਿਆ ਸੀ ਉਹਦੇ 'ਚ ਪਾ ਕੇ ਇਹਨਾਂ ਨੂੰ ਇਹ ਨਾਲ ਇੱਕ ਇਹਨਾਂ ਦੀ ਲੈਬ ਆ ਜਿਹੜਾ ਪੋਲਿਸ਼ ਚੈੱਕ ਕਰਨ ਦੀ ਚੌਲਾਂ ਦੀ ਉਹਦੇ ਵਿੱਚ ਬੰਦ ਕਰਕੇ ਅਤੇ ਉਹ ਚਲੇ ਸਰ ਕੁਛ ਸਾਹਮਣੇ ਆਇਆ ਕਿੰਨੀ ਅਮਾਊਂਟ ਸੀ 20 ਤੋਂ 21 ਲੱਖ ਦੇ ਵਿੱਚ ਇਹਨਾਂ ਨੂੰ ਅਜੇ ਕਨਫਰਮ ਨਹੀਂ ਉਹ ਕਾਊਂਟ ਕਰਕੇ ਦੱਸ ਦੇਣ ਕਿ 20 ਤੋਂ 21 ਲੱਖ ਦੇ ਵਿੱਚ CCTV CCTV ਕੈਮਰਾ ਇੱਕ ਥੱਲੇ ਲੱਗਿਆ ਆ ਉਹ ਚੈੱਕ ਕੀਤਾ ਉਹਦੇ 'ਚ ਨਹੀਂ ਕੁਛ ਹੈ ਸਰ ਇਹਨਾਂ ਨੇ ਕੋਈ ਦੱਸਿਆ ਕਿ ਉਹਨਾਂ ਬੰਦਾਂ ਦਾ ਜਨਮ ਤੋਂ ਹੁੰਦੀ ਹੈ ਹਾਂ ਉਹਨਾਂ ਦੀ ਉਮਰ ਤਕਰੀਬਨ 22-23 ਸਾਲ ਇਹ ਦੱਸਦੇ 20 ਤੋਂ 25 ਦੇ ਦਰਮਿਆਨ ਦਰਮਿਆਨੇ ਕੱਦ ਸੀ ਦਰਮਿਆਨੇ ਸਰੀਰ ਸੀ ਕਲੀਨ ਸ਼ੇਪ ਸੀ ਇੱਕ ਦੇ ਕੁੜਤਾ ਪਜਾਮਾ ਪਾਇਆ ਸੀ ਕਲਰਡ ਇੱਕ ਦੇ ਪੈਂਟ ਤੇ ਕਮੀਜ਼ ਪਾਈ ਸੀ ਕੇਸ ਰਜਿਸਟਰ ਕਰ ਲਿਆ ਤਫਤੀਸ਼ ਕਰ ਰਹੇ ਜਲਦੀ ਟਰੇਸ ਕੀਤਾ ਜਾਊ ਸਰ ਪਹਿਲਾਂ ਵੀ ਜਿਸ ਤਰ੍ਹਾਂ ਵਾਰਦਾਤਾਂ ਹੋ ਰਹੀਆਂ ਉਸ ਦੇ ਆਧਾਰ ਤੇ ਤੁਸੀਂ ਕੀ ਕਰ ਰਹੇ ਹੋ ਜੀ ਕਾਰਵਾਈ ਅਸੀਂ ਨਾਕੇ ਕਸ਼ਤਾਂ ਜਿਹੜੀਆਂ ਨੇ ਉਹ ਸਾਰੀਆਂ ਸਾਡੀਆਂ ਆਲਰੇਡੀ ਚੱਲ ਰਹੀਆਂ ਨੇ ਹੋਰ ਸਟਰੈਂਥਨ ਕਰ